जी मित्रों की हाल चाल सुनाओ सारे मेरे भरा जिन्हें लोग घैन हो गए बाकी वेलकम करते हैं अपने नवी वीडियो ते नवे ब्लॉग से जो भी दिल कर दिया आई होप कि अज ब्लॉग अपना घैंट जाऊगा तो वंश अपने नाल आ सो अज तुम मैं पहला दसदा पहला तो गुरु रविदास के जन्म दिहाड़े दिन सारे जिन्हें अपने भरा आ सा ब्लॉग देखते उन्होंने बहुत बहुत ज्यादा मुबारक आ रही है वो अपना अज नगर कीर्तन निकलना पिंड चो तो उदी आवाज़ आ रही है तो सो आवाज़ में थोड़ा बहुत इग्नोर करो तो बाकी फॉलो करो सानू तो बाकी आप दस दी अज का ब्लॉग आप लैके आए हैं थोड़ा घर अज फ्री से संडे से तो घर की थोड़ी साफ सफाई कर लगे हैं तो आज मैं वंश नाल ना गल करी सारे आई होप कि सारे जन ठीक होंगे तो बाकी अज लगे हैं थोड़ी बहुत घर साफ सफाई कर पूरा ब्लॉग एंड तक जरूर देखो तो लाइव शेयर कमेंट जरूर करो तो बाकी झोटी अपनी खड़ी आ राणी अपनी तवा धू ले सके आप अंदर बहर करते टायर अपने लिपट गए थे तो एक चीज़ जो लियादी वो आप लानी आ हूँ तो पहला आप काम नबेड़ लीए तो आज मैं तुम दस देव आप किम अज करना की करना आ तो बाकी पहला दस देव तू एक अपनी आ बेल जी सिलाई से आप सुक गई आ ते आ अपने अशोका पेड़ आना आप कटिंग करने वाली आ सैट करनी है तो बाकी एक अपना दिखा देव तू देखो आ अपने गमले नाल ते आ एक अपना विद्या पढ़ाई का बूटा सगा ये गमला जिदा टुट गया सगा तो इनू आप कड़ लेना इतों हूँ इतों क्ड के तो इतने अपने है ना खलारा अज आ भी बहुत ज़्यादा आ तो इतने आप फिट करना आ ठीक है जी तो खलारा अपना बहुत ज़्यादा आ तो अज ये साफ सफाई करनी है इधर रैम्बो का खुडा आ तो रैम्बो भी ज़्यादा बैठा आ सो देख सकते हैं तुसी खलारा काफ़ी ज़्यादा आज ये साफ सफाई करनी है आप बेल आ बेल अपनी अंगूर की आप लाई सी सुक गई है सारी अज ये भी कर देनी है तो रैम्बो के खुडे के उपर खलारा जिदा कि तुम मैं दसिया आ मीह घनी का पानी भी बहुत ज़्यादा आ तो एक ये उपर जी फाइबर लाई सी आप गल गई सी तो खराब हो गई सी तो वह भी आप देखते हैं शहर जाना लैके आना आज का देखते हैं प्रोसीजर अपना कि लंबा जाता है तो वीडियो नाल तुसी जुड़े रहो एंड तक तो पूरा इंजॉय करो तो आप अज साफ सफाई का काम करना है तो लाइक कमेंट शेयर जरूर कर दो कि वंश अपने नाल अज तो वंश कित चला वंश लै भी एंडेवर लगे हैं स्टार्ट कर गड्डियां अज अपन दोनों जड़िया बड़ी तो छोटी स्विफ्ट भी गई आ ते बड़ी गड्डी अपना कोई यार दोस्त से उन्होंने रोड से वह लै गया तो स्विफ्ट भज लै गया जलंधर तो वंश ओए होए होए ओए होए होए ओए होए वंश किन्ने दिन बाद मारी अज दस के दिन हो गए है ना दस दिन बाद सलम मारी है तो गड्डी उदे स्टार्ट है ये आप सलम ही मारी थी आप चलाई दी है ही नहीं है ना चलो अब देखते हैं गेड़ा गुड़ा कटते हैं ये भी टायर की होया हवा निकली आ चार जी हवा कट गई आ चलो नाले आप हवा हवा चेक कराने हवा थोड़ी घट आ गड्डी तो सही चल रही है थोड़ा टाइम ही नहीं मिलता इनू चलाने कर बाकी आ जाओ फिर आप देखते हैं काम कर तो उस हिसाब ना फिर कर बाकी आप हथियार ले आते हथियार तू कली कली चीज़ दिखा दी डाट आ रंबा आ रही आ नवे मॉडर्न की आ रही है आप ही तैयार की इनू की कहते हैं मेरे भरा कमेंट करके जरूर दस्यो ठीक है मैनू तो चलो पता है तुसी कमेंट करके जरूर दस्यो की कहते हैं इनू तो जेडे मेरे भरा पिंड ब्लॉक करते हैं उन्होंने तो पता ही होना ये की चीज़ आ है ना तो ये हथियार अज आप वरतने तो काम आप करना आ तो देखते हैं आप अगे पाने कार्रवाई पहला काम अपना शुरू करता है तो आप हूँ यदि मिट्टी पोली करके बाहर क्ढा थोड़ा मैं पोला कर देना इतने आप पहला दस देव तुम मैं कई बार आप दो तीन बारी है ना आंबरा बूटा लाके देखा तो वह सुक जाता है तो अज भी मैं सुक गया ही आंबरा बूटा तो उन्होंने मैं पट के डेढ़ता वो तो हूँ आप इतने लावे विद्या पढ़ाई ਜਿਹੜਾ ਪੜਾਈ ਲਾ ਕੇ ਤੇ ਫਿਰ ਦਸਨੇ ਆ ਤੁਹਾਨੂੰ ਚੈੱਕ ਕਰਾਉਨੇ ਆ ਤੇ ਆ ਜਾਓ ਆਪਾਂ ਬੂਟਾ ਲੈ ਗਏ ਚੱਕਿਓ ਤੇ ਇਹ ਜਿੱਦਾਂ ਨਾ ਗਮਲਾ ਟੁੱਟ ਗਿਆ ਸੀ
ਇਹ ਮੈਨੂੰ ਇਹ ਸੀਗਾ ਵੀ ਮੈਂ ਕਿਹਾ ਇਹ ਹੋ ਜਾਣਾ ਖਰਾਬ ਅਤੇ ਇਹ ਆਪਾਂ ਦੇ ਜਾਣਾ ਵਿੱਚ ਆਲੇ ਦੁਆਲੇ ਮਿੱਟੀ ਲਾ ਕੇ ਇਹਦੇ ਵਿੱਚ ਲਾ ਲੈਣਾ ਆਪਾਂ ਬਾਕੀ ਰੈਂਬੋ ਰੈਂਬੋ ਵੀ ਆਪਣੇ ਨਾਲ ਕੰਮ ਕਰਾਉਂਦੇ ਆ ਬੈਠਾ ਲਾ ਕੇ ਰੈਂਬੋ ਕੀ ਕਰਦਾ ਇਹ ਬੂਟਾ ਹੁਣ ਆਪਾਂ ਲਾਵਾਂਗੇ ਇੱਥੇ ਮੈਂ ਹੁਣ ਖੋਆ ਪਾਉਣਾ ਡੂੰਘਾ ਕਰਕੇ ਫਿਰ ਆਉਣਾ ਆਪਾਂ ਨੇ ਇੱਥੇ ਬੂਟਾ ਆਪਾਂ ਲਾ ਦਿੱਤਾ ਆ ਅਤੇ ਹੁਣ ਲੱਗੇ ਆ ਕਰਨ ਬਾਕੀ ਸਵਾ ਸਫਾਈ ਬਾਕੀ ਆਹ ਤੇ ਆ ਜਿਹੜਾ ਆਪਣਾ ਨਾ ਇਹ ਬੰਚ ਖੁੰਡਾ ਆ ਥੋੜ੍ਹਾ ਚੱਲਣ ਨਹੀਂ ਦਿਆ ਸੀਗਾ ਅਤੇ ਖੁੰਡਾ ਬਹੁਤ ਜ਼ਿਆਦਾ ਸੀਗਾ ਅਤੇ ਕਾਫੀ ਵਾਰ ਟਰਾਈ ਕੀਤੀ ਅਤੇ ਫਿਰ ਵੱਢ ਹੋਇਆ ਅਤੇ ਬਾਕੀ ਆਹ ਲੱਗ ਗਏ ਬੰਚ ਲੱਗ ਗਏ ਲਿਆ ਆਹ ਜੜ੍ਹ ਜਿਹੜੀ ਆ ਇਹ ਆਪਾਂ ਹੁਣ ਕੱਢਾਂਗੇ ਟੋਆ ਪੱਟ ਕੇ ਕਿਉਂਕਿ ਜੜ੍ਹਾਂ ਇੰਨੀਆਂ ਪੂਰੀਆਂ ਥੱਲੇ ਤੱਕ ਫੈਲੀਆਂ ਪਈਆਂ ਆ ਅਤੇ ਤਾਂ ਮੈਂ ਉੱਪਰ ਵੱਢ ਲਈ ਮੈਂ ਕਿਹਾ ਆਪਾਂ ਜਿਹੜਾ ਇੱਧਰ ਰਹਿਣਾ ਬੰਸ਼ ਇੱਧਰ ਦਿਖਾ ਆਹ ਜਿਹੜਾ ਸਮਾਨ ਸਾਰਾ ਇਹ ਆਪਾਂ ਲਾਉਣਾ ਆ ਛਪੰਜਾ ਸਾਰਾ ਜਿੰਨਾ ਵੀ ਇਹ ਬੰਨਿਆ ਬੰਨਿਆ ਅਤੇ ਫਿਰ ਆਪਾਂ ਇਹਨੂੰ ਬਾਅਦ 'ਚ ਕੱਢਦੇ ਪਹਿਲਾਂ ਆਪਾਂ ਹੁਣ ਆਹ ਲਾ ਲਈਏ ਅੰਗੂਰਾਂ ਦੀ ਬੇਲ ਇਹ ਸਾਰੀ ਸੁੱਕ ਗਈ ਸੀਗੀ ਅਤੇ ਆਪਾਂ ਹੁਣ ਇਹ ਲਾ ਲੈਣੀ ਆ ਇੱਥੇ ਦੇਖਦੇ ਕੋਈ ਹੋਰ ਬੂਟਾ ਲਾਵਾਂਗੇ ਆਪਾਂ ਅਤੇ ਬੰਸ਼ ਹੁਣ ਮੈਂ ਉੱਪਰ ਚੱਲਾ ਆ ਠੀਕ ਆ ਉੱਪਰ ਜਾ ਕੇ ਉਹਨੂੰ ਵੱਢ ਕੇ ਆਉਣਾ ਮਾੜਾ ਜਿਹਾ ਠੀਕ ਆ ਫਿਰ ਲੱਥਣੀ ਆ ਕਿਉਂਕਿ ਉੱਪਰ ਬੰਨੀ ਬਹੁਤ ਚੰਗੀ ਤਰ੍ਹਾਂ ਆ ਆਪਾਂ ਹਾਣੇ ਆ ਚੰਗੀਆਂ ਰੱਸੀਆਂ ਰੱਸੀਆਂ ਲਪੇਟੀਆਂ ਆ ਅਤੇ ਉੱਪਰ ਜਾ ਕੇ ਮੈਂ ਖੋਲ੍ਹ ਕੇ ਆਉਣਾ ਉਹਨੂੰ ਠੀਕ ਆ ਹਾਂਜੀ ਥੋੜ੍ਹਾ ਬਹੁਤਾ ਤਾਂ ਇਹੀ ਕੰਮ ਨਿਬੇੜ ਲਿਆ ਅਤੇ ਬਾਕੀ ਥੋੜ੍ਹੀ ਬਹੁਤੀ ਰੈਸਟ ਕਰਨ ਲੱਗੇ ਸੀਗੇ ਅਤੇ ਮੈਂ ਕਿਹਾ ਚਲੋ ਸਾਹਮਣੇ ਵਿਊ ਦਿਖਾ ਦੇਵਾਂ ਤੁਹਾਨੂੰ ਵਿਊ ਬਹੁਤ ਜ਼ਿਆਦਾ ਘੈਂਟ ਆ ਅਤੇ ਥੋੜ੍ਹੀ ਬਹੁਤੀ ਸੈਟਿੰਗ ਆਪਾਂ ਕਰ ਲਈ ਆ ਅਤੇ ਬਾਕੀ ਰੈਸਟ ਦਾ ਟਾਈਮ ਹੋ ਗਿਆ ਸੀਗਾ ਅਤੇ ਆਪਾਂ ਲੱਗੇ ਹਾਂ ਹੁਣ ਥੋੜ੍ਹਾ ਬਹੁਤਾ ਫਰੂਟ ਖਾਣ ਅਤੇ ਬੰਸ਼ ਕਿੱਥੇ ਬੰਸ਼ ਉੱਧਰ ਫਤਿਹ ਨੂੰ ਲੈ ਕੇ ਬੈਠਾ ਆ ਗੱਡੀ 'ਚ ਅਤੇ ਬੰਸ਼ ਕਿੱਦਾਂ ਥੱਕ ਗਿਆ ਨਹੀਂ ਥੱਕਿਆ ਕੀਤਾ ਕੀ ਹੈ ਜਿਹੜਾ ਥੱਕਣ ਵਾਲਾ ਕੰਮ ਕੀਤਾ ਕੋਈ ਹੈ ਫਤਿਹ ਆਪਣਾ ਰੋਣ ਲੱਗ ਪਿਆ ਸੀ ਅਤੇ ਬੰਸ਼ ਗੱਡੀ 'ਚ ਲੈ ਕੇ ਬਹਿ ਗਿਆ ਉਹਨੂੰ ਅਤੇ ਆਹ ਆਪਣੀ ਗੱਡੀਆਂ ਵਾਲੀ ਸ਼ੈੱਡ ਆ ਸਾਰੀ ਆਪਣੀਆਂ ਤਿੰਨ ਗੱਡੀਆਂ ਬੜੇ ਆਰਾਮ ਨਾਲ ਲੱਗ ਜਾਂਦੀਆਂ ਇੱਥੇ ਅਤੇ ਬਾਕੀ ਦਫ਼ਤਰ ਹੈਗੇ ਆਪਣੇ ਥੋੜ੍ਹੇ ਜਿਹੇ ਉਹ ਸੈੱਟ ਕਰਨੇ ਆ ਅਤੇ ਆਪਾਂ ਨੂੰ ਥੋੜ੍ਹਾ ਬਹੁਤਾ ਖਾ ਲਈਏ ਅਤੇ ਫਿਰ ਕਰਦੇ ਹਾਂ ਬਟਨ ਲੱਗ ਕੇ ਦੀ ਕਾਰਵਾਈ ਪਾਉਂਦੇ ਹਾਂ ਕਰਦੇ ਹਾਂ ਗੱਲਬਾਤ ਹਾਂਜੀ ਆਪਣਾ ਕੰਮ ਕਾਰ ਸਾਰਾ ਹੋ ਗਿਆ ਸਮਾਪਤ ਅਤੇ ਆਪਾਂ ਆਹ ਜਿਹੜੇ ਬੂਟੇ ਸੀਗੇ ਪਰਲੀ ਸਾਈਡ ਸੀਗੇ ਇੱਧਰ ਲਿਆ ਕੇ ਲਾ ਦਿੱਤੇ ਅਤੇ ਬਾਕੀ ਆਹ ਜੋ ਕੂੜਾ ਕਰਕਟ ਸੀਗਾ ਆਪਾਂ ਬੋਰੇ ਵਿੱਚ ਰੱਖ ਲਿਆ ਇਹ ਆਪਾਂ ਸਿੱਟ ਕੇ ਆਉਣਾ ਹੈ ਹੁਣ ਕਿਤੇ ਜਗ੍ਹਾ 'ਤੇ ਜਿੱਥੇ ਕੂੜਾ ਕਰਕਟ ਸਿੱਟਦੇ ਉੱਥੇ ਸਿੱਟ ਕੇ ਆਵਾਂਗੇ ਤਾਂ ਅਨਾਰ ਦਾ ਬੂਟਾ ਆ ਇਹ ਸੁੱਕ ਗਿਆ ਆ ਅਤੇ ਹੁਣ ਚਲੋ ਜਿੱਦਾਂ ਮੌਸਮ ਚੇਂਜ ਹੋਣ ਦਿਆ ਅਤੇ ਹਰਾ ਭਰਾ ਹੋ ਜਾਣਾ ਆ ਅਤੇ ਬਾਕੀ ਆਹ ਜਿੱਥੇ ਆਪਣੀ ਬੇਲ ਸੀਗੀ ਉਹ ਆਪਾਂ ਬੇਲ ਸਾਰੀ ਐਨ ਓਕੇ ਕਰਤੀ ਆ ਠੀਕ ਆ ਜੀ ਵੱਢਤੀ ਆ ਅਤੇ ਖਾਲੀ ਕਰਤਾ ਅਤੇ ਰੈਂਬੋ ਦਾ ਖੁੱਡਾ ਆ ਰੈਂਬੋ ਦੇ ਖੁੱਡੇ 'ਚ ਡੰਬਲ ਵੀ ਪਏ ਆ ਮੇਰੇ ਅਤੇ ਬਾਕੀ ਤੁਹਾਨੂੰ ਦਿਖਾ ਦਵਾਂ ਇੱਧਰ ਆ ਬੂਟੇ ਜਿੰਨੇ ਆਪਣੇ ਗਮਲੇ ਲੱਗੇ ਸੀ ਸਾਰਿਆਂ ਵਿੱਚ ਖਾਦ ਖੂਦ ਪਾਤੀ ਆ ਉਹ ਵੀ ਆਪਣਾ ਕੂੜਾ ਕਰਕਟ ਇਕੱਠਾ ਕੀਤਾ ਆ ਸਿੱਟ ਕੇ ਆਉਣਾ ਆ ਆਪਾਂ ਅਤੇ ਅਸ਼ੋਕਾ ਪੇੜ ਆ ਅਸ਼ੋਕਾ ਪੇੜ ਆਪਣੇ ਰਹਿ ਗਏ ਫਿਲਹਾਲ ਕਟਰ ਨਹੀਂ ਮਿਲਿਆ ਆਪਾਂ ਨੂੰ ਲੱਭਾ ਨਹੀਂ ਅਤੇ ਉਹ ਲਿਆ ਕੇ ਆਪਾਂ ਕਰਾਂਗੇ ਅਤੇ ਬਾਕੀ ਆ ਆਪਣੇ ਦੇਸੀ ਡੰਬਲ ਆ ਜੀ ਜਦੋਂ ਲੋਕਡਾਊਨ ਹੋਇਆ ਸੀਗਾ ਅਤੇ ਉਹਦੇ 'ਚ ਆਪਾਂ ਵਰਤੇ ਸੀਗੇ ਅਤੇ ਹੁਣ ਵੀ ਜਦੋਂ ਆਪਣਾ ਕਿਤੇ ਗੈਪ ਪੈ ਜਾਂਦਾ ਹੈ ਘਰ ਟਾਈਮ ਨਾ ਹੋਵੇ ਘਰ ਆਣ ਕੇ ਯੂਜ਼ ਕਰ ਲਈਦੇ ਆ ਅਤੇ ਬਾਕੀ ਝੂਟੀ ਆਪਣੀ ਖੜੀ ਆ ਅਤੇ ਬਾਕੀ ਤੁਹਾਨੂੰ ਮੈਂ ਦਿਖਾ ਦਵਾਂ ਆਹ ਬੁਲਟ ਆਪਣਾ ਬੜੇ ਟਾਈਮ ਦਾ ਇੱਥੇ ਲੱਗਾ ਆ ਅਤੇ ਅੱਜ ਆਹ ਬੈਟਰੀ ਆ ਜਿਹੜੀ ਪਹਿਲਾਂ ਬੈਟਰੀ ਸੀਗੀ ਅਤੇ ਉਹ ਬੈਟਰੀ ਆਪਾਂ ਕੱਢ ਲਈ ਆ ਅਤੇ ਆਹ ਬੈਟਰੀ ਆਪਣੀ ਕੋਲ ਨਵੀਂ ਸੀਗੀ ਇਹ ਲਾ ਕੇ ਦੇਖਣ ਲੱਗੇ ਹਾਂ ਅਤੇ ਕੁਛ ਬੋਲਦੇ ਆ ਕਿ ਨਹੀਂ ਬੋਲਦਾ ਹੁਣ ਹੁਣ ਚਲਾ ਕੇ ਲਾਈਟਾਂ ਲੁਟਾਂ ਚਲਾ ਕੇ ਦੇਖਾਂਗੇ ਆਪਾਂ ਅਤੇ ਬੜੇ ਟਾਈਮ ਦਾ ਖੜ੍ਹਾ ਆ ਇਹਦੀ ਵੀ ਟਰਾਈ ਕਰਦੇ ਹਾਂ ਆਪਾਂ
ਉਹ ਦੂਜੀ ਬੈਟਰੀ ਬੰਸ਼ ਕਿੱਥੇ ਆ? ਆ ਲੋ ਆ ਬੈਟਰੀ ਉਦਾਂ ਇਹ ਡੈਡ ਹੋਈ ਆ, ਇਹਨੂੰ ਆਪਾਂ ਚਾਰਜ ਹੁਣ ਦੇਣ ਚਲ ਜਾਣਾ ਆ ਅਤੇ ਉਹ ਚਲਾ ਕੇ ਦੇਖਣੀ ਇਹ 'ਚ ਚੱਲ ਗਈ ਠੀਕ ਆ, ਅਤੇ ਨਹੀਂ ਤਾਂ ਫਿਰ ਆਪਾਂ ਆਹ ਬੈਟਰੀ ਚਾਰਜ ਦੇ ਦੇਣ ਚਲ ਜਾਣਾ ਆ, ਦੇ ਕੇ ਆਉਂਦੇ ਹਾਂ ਅਤੇ ਤੇਲ ਪਾਣੀ ਮੈਨੂੰ ਲੱਗਦਾ ਮੋਟਰਸਾਈਕਲ 'ਚ ਤੇਲ ਪਾਣੀ ਵੀ ਨਹੀਂ ਲੰਚ ਹੋਣਾ ਅਤੇ ਤੇਲ ਵੀ ਆਪਾਂ ਲੈ ਕੇ ਆਉਂਦੇ ਹਾਂ ਜਾਂਦੇ ਹਾਂ ਹੁਣ ਬੈਟਰੀਆਂ ਵਾਲਾ ਹੋਇਆ ਉੱਥੇ ਤਾਂ ਉਹਨੂੰ ਦੇ ਕੇ ਆਉਂਦੇ ਹਾਂ ਅਤੇ ਆਪਣਾ ਆਹ ਕੰਮ ਅੱਜ ਨਿਬੜ ਗਿਆ ਅਤੇ ਆਪਾਂ ਹੁਣ ਕਿਸੇ ਦਿਨ ਆਪਣਾ ਆਹ ਬੂਟੇ ਜਿਹੜੇ ਆ ਇਹਨਾਂ ਦੀ ਕਟਿੰਗ ਕਰਨੀ ਆ ਵਧੀਆ ਢੰਗ ਨਾਲ ਜਿੱਦਾਂ ਕਟਰ ਲੱਭ ਗਿਆ ਅਤੇ ਹੁਣ ਆਪਾਂ ਚੱਲੇ ਹਾਂ ਬੈਟਰੀ ਚਾਰਜ ਤੇਲ ਨਹੀਂ ਹੈਗਾ ਅਤੇ ਮੈਂ ਕਿਹਾ ਚਲੋ ਆਪਾਂ ਤੇਲ ਵੀ ਲੈ ਹੀ ਆਉਂਦੇ ਹਾਂ ਠੀਕ ਆ ਜੀ ਅਤੇ ਆਹ ਚੱਲੇ ਲੈ ਗਏ ਆਪਾਂ ਸਪਲੈਂਡਰ ਅਤੇ ਆਹ ਪੰਜ ਫੜ ਵੇ ਆ ਜਾਓ ਵੇ ਚਲੀਏ ਬੜਾ ਧੱਕਾ ਧੁੱਕਾ ਲਾਇਆ ਅਤੇ ਫਿਰ ਸਟਾਰਟ ਹੋਇਆ ਅਤੇ ਹੁਣ ਸਟਾਰਟ ਆਪਣਾ ਮੋਟਰਸਾਈਕਲ ਹੋ ਗਿਆ ਆ ਅਤੇ ਐਨ ਇੰਜਣ ਵੀ ਓਕੇ ਆ ਜਿੱਦਾਂ ਕਿ ਤੁਹਾਨੂੰ ਦੱਸਿਆ ਬੜੇ ਟਾਈਮ ਬਾਅਦ ਆਪਾਂ ਸਟਾਰਟ ਕੀਤਾ ਅਤੇ ਸੋ ਉਹ ਬੈਟਰੀ ਜਿਹੜੀ ਸੀਗੀ ਉਹ ਬੈਟਰੀ ਲੋਅ ਹੋ ਗਈ ਆ ਅਤੇ ਆਪਾਂ ਉਹ ਗ੍ਰੀਨ ਬੈਟਰੀ ਵਿੱਚ ਰਹਿਣਤੀ ਆ ਅਤੇ ਸਟਾਰਟ ਹੁਣ ਅੱਧੀ ਕਿੱਕ 'ਤੇ ਹੋਣ ਡਿਆ ਆ ਅਤੇ ਬਾਕੀ ਹਵਾ ਬਹੁਤ ਘੱਟ ਆ ਟਾਇਰਾਂ 'ਚ ਹਾਰਮਨ ਨੂੰ ਹਵਾ ਬਹੁਤ ਜ਼ਿਆਦਾ ਘੱਟ ਆ ਅਤੇ ਪੰਪ ਲੈ ਕੇ ਆਏ ਹਾਂ ਹਵਾ ਭਰਨ ਲੱਗੇ ਹਾਂ ਅਤੇ ਥੋੜ੍ਹੇ ਕੁ ਟਾਈਮ ਬਾਅਦ ਆਪਾਂ ਹਵਾ ਭਰ ਕੇ ਟਰਾਈ ਲੈਣ ਜਾਣੀ ਹੈ ਇਹਦੀ ਠੀਕ ਆ ਬਾਕੀ ਵੀਡੀਓ ਨਾਲ ਤੁਸੀਂ ਜੁੜੇ ਦਿਓ ਪੂਰਾ ਆਈ ਹੋਪ ਕਿ ਪੂਰੀ ਇੰਜੋਏ ਕਰ ਰਹੇ ਹੋਵੋਗੇ ਵੀਡੀਓ ਅਤੇ ਬਾਕੀ ਮੇਰੇ ਵੀਰ ਜਿਹਨਾਂ ਵੀਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਮੈਂਟ ਜ਼ਰੂਰ ਕਰਦਾ ਕਰੋ ਤੁਹਾਡੇ ਸਰਕਾਰੀ ਆਪਾਂ ਬਲੌਗ ਲੈ ਕੇ ਆਈਦਾ ਅਤੇ ਹੁਣ ਆਪਾਂ ਲੱਗੇ ਹਾਂ ਹਵਾ ਭਰਨ ਬੰਸ਼ ਲੱਗਾ ਪੰਪ ਮਾਰਨ ਚੱਲ ਬਈ ਚੱਲ ਬੰਸ਼ ਹਵਾ ਮੂਹਰਲੇ ਚੱਕੇ 'ਚ ਆਪਾਂ ਭਰਤੀ ਆ ਅਤੇ ਹੁਣ ਆਪਾਂ ਪਿਛਲੇ ਚੱਕੇ 'ਚ ਭਰਾਂਗੇ ਹਵਾ ਬਾਕੀ ਇਹ ਚੀਜ਼ਾਂ ਆ ਇਹ ਚੀਜ਼ਾਂ ਕਈਆਂ ਮੇਰੇ ਭਰਾਵਾਂ ਨੇ ਕਿਹਾ ਕਿ ਭਾਅ ਜੀ ਬੋਲਟ ਵੇਚਣਾ ਆ ਅਤੇ ਦੇ ਦਿਓ ਅਤੇ ਸੋ ਇਹ ਚੀਜ਼ਾਂ ਜਿਹੜੀਆਂ ਵੇਚਣ ਵਾਲੀਆਂ ਨਹੀਂ ਹੁੰਦੀਆਂ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ ਕੋਈ ਵੀ ਅਸੀਂ ਗੇੜਾ ਕੱਢਣ ਅਤੇ ਗੰਨੇ ਲੈ ਚੱਲੇ ਹਾਂ ਘਰ ਨੂੰ ਜਾ ਕੇ ਹੁਣ ਆਪਾਂ ਗੰਨੇ ਚੁੱਪਾਂਗੇ ਘਰ ਦੇ ਕਹਿੰਦੇ ਸੀ ਗੰਨੇ ਚੁੱਪਣੇ ਆ ਅਤੇ ਮੈਂ ਕਿਹਾ ਚਲੋ ਲੈ ਜਾਂਦੇ ਹਾਂ ਆਏ ਤਾਂ ਹੈਗੇ ਹੀ ਹਾਂ ਅਤੇ ਲੈ ਵੀ ਬੰਸ਼ ਫੜ ਫਿਰ ਚਲੀਏ ਬਾਕੀ ਇੱਕ ਚੀਜ਼ ਤੁਹਾਨੂੰ ਮੈਂ ਦੱਸ ਦੇਵਾਂ ਪੰਜਾਬ 'ਚ ਜਿਹੜੀ ਆਹ ਮੌਜ ਹੈ ਨਾ ਇਹ ਮੌਜ ਕਿਤੇ ਹੋਣੀ ਮਿਲਣੀ ਜਦੋਂ ਜਿੱਦਾਂ ਵੀ ਆਪਣੇ ਭਰਾ ਬਾਹਰ ਚਲ ਜਾਂਦੇ ਆ ਅਤੇ ਆਹ ਚੀਜ਼ਾਂ ਮਿਸ ਕਰਦੇ ਆ ਅਤੇ ਜਿੱਦਾਂ ਕਿ ਮੈਂ ਤੁਹਾਨੂੰ ਦਿਖਾ ਦੇਵਾਂ ਆਹ ਦੇਖੋ ਚਾਰੇ ਪਾਸੇ ਹਰਿਆਲੀ ਹਰਿਆਲੀ ਆ ਅਤੇ ਇੱਧਰ ਪਿੰਡਾਂ ਵਾਲੀ ਮੌਜ ਵਾਕਈ ਨਹੀਂ ਕਿਤੇ ਲੱਭਣੀ ਅਤੇ ਭਈਏ ਗੰਨਾ ਛਿੱਲਦਾ ਆ ਅਤੇ ਆਹ ਦੇਖੋ ਆਹ ਘੋੜਾ ਫੱਬਦਾ ਪੂਰਾ ਹੈ ਖੇਤਾਂ 'ਚ ਪੂਰਾ ਘੋੜਾ ਫੱਬਦਾ ਇਹ ਖੇਤਾਂ 'ਚ ਅਤੇ ਲਓ ਵੀ ਨਜ਼ਾਰਾ ਪੂਰਾ ਬੰਨਿਆ ਪਿਆ ਆ ਅਤੇ ਹੁਣ ਆਪਾਂ ਚੱਲੇ ਹਾਂ ਗੰਨੇ ਆਪਾਂ ਲੈ ਲਏ ਆ ਅਤੇ ਬੁਲਟ ਵੀ ਆਪਣਾ ਓਕੇ ਆ ਅਤੇ ਬਾਕੀ ਗੰਦਾ ਬਹੁਤ ਜ਼ਿਆਦਾ ਹੋਇਆ ਹੁਣ ਵਾਸ਼ ਵੂਸ਼ ਕਰਾਂਗੇ ਇਹਨੂੰ ਅਤੇ ਚਲੀਏ ਫਿਰ ਬੰਸ਼ ਚਲੋ ਫਿਰ ਚੱਲੇ ਹਾਂ ਆਪਾਂ ਅਤੇ ਬੰਸ਼ ਦੀਆਂ ਮੈਂ ਫੋਟੋਆਂ ਕਰ ਦਵਾਂ ਇੱਕ ਦੋ ਹੁਣ ਆਪਾਂ ਲੱਗੇ ਹਾਂ ਆਪਣੀਆਂ ਡਰਾਈਵਰ 'ਚ ਹਵਾ ਭਰਨ ਬੜੇ ਦਿਨਾਂ ਦੀ ਖੜੀ ਆ ਅਤੇ ਹਵਾ ਚੱਕ ਕੀਤੀ ਸਾਰੇ ਚੱਕਿਆਂ ਦੀ ਹਵਾ ਬਹੁਤ ਘੱਟ ਆ ਚੱਲ ਬੀਂ ਟੁੱਟੀ ਹੈ ਕਿੰਨਾ 'ਚ ਸਹੀ ਆ ਇਹਨਾਂ 'ਚ ਇਹਦੇ 'ਚ ਵੀ ਸਹੀ ਲੱਗਦੀ ਮੈਨੂੰ ਘਰ ਫਿਰ 'ਚ ਉਹ ਪਿਛਲੇ ਚੱਕੇ ਸਹੀ ਆ ਅਤੇ ਇਹਦੇ 'ਚ ਬੰਸ਼ ਲੱਗਾ ਭਰਨ ਹਵਾ
ਲੈਂਬੋ ਵੀ ਸਾਡੇ ਮਗਰ ਮਗਰ ਆ ਜਾਂਦਾ ਹੈ। ਲੈਂਬੋ ਤੈਨੂੰ ਟਕਾਈ ਨਹੀਂ ਆਉਂਦੀ ਓਏ, ਭਰ ਜੂਗੀ। ਚਲ ਇਹ ਨਾ ਟਿਕਾਣਾ ਇਹਦਾ ਇੱਥੇ ਹੀ ਆ, ਇੱਥੇ ਰਹਿੰਦੀ ਆ, ਹਵਾ ਭਰ ਦੇ ਰਹੀ ਆ, ਚਲਾ ਫੇਰ ਨਹੀਂ ਹੁੰਦੀ। ਅਤੇ ਹੁਣ ਫੇਰ ਹਵਾ ਭਰਨ ਲੱਗਿਆ, ਪਿੱਛੇ ਜੇ ਬੰਸ਼ ਨੇ ਫੇਰ ਹਵਾ ਭਰੀ ਸੀਗੀ ਅਤੇ ਫੇਰ ਨਿਕਲ ਗਈ ਅਤੇ ਚਲਾ ਨਹੀਂ ਹੁੰਦੀ ਬੰਸ਼। ਆਪਾਂ ਇਹਨੂੰ ਕੀ ਕੀਤਾ ਜਾਵੇ ਇਹਦਾ? ਫੇਰ ਮੋਡੀਫਾਈ ਕਰਾਵੇ ਹੈਂ ਇਹਨੂੰ, ਛੱਤ ਲਾ ਦੇਣੀ। ਅਤੇ ਬਾਕੀ ਦੱਸਿਓ ਮੈਨੂੰ ਕਮੈਂਟ ਕਰਕੇ, ਆਪਾਂ ਇਹਨੂੰ ਮੋਡੀਫਾਈ ਕਰਾ ਦਈਏ ਕਿ ਜਾਂ ਆਪਾਂ ਵੇਚ ਦਈਏ ਇਹਨੂੰ। ਤੇ ਬੰਸ਼ ਦਾ ਕਹਿੰਦਾ ਚਾਚਾ ਜੀ ਮੋਡੀਫਾਈ ਕਰਾ ਲੈਂਦੇ ਹਾਂ। ਬਾਕੀ ਤੁਸੀਂ ਵੀ ਆਪਣੀ ਰਾਏ ਦਿਓ ਸਾਨੂੰ, ਆਉਣ ਵਾਲੇ ਸਮੇਂ 'ਚ ਲੱਭਣੀਆਂ ਹੋਣੀਆਂ ਗੱਡੀਆਂ। ਬਾਕੀ ਨਹੀਂ ਲੱਭਣੀਆਂ ਬੰਸ਼ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਸਮੇਂ 'ਚ ਕਿਉਂਕਿ ਹੁਣ ਵੀ ਬਹੁਤ ਘੱਟ ਲੱਭਦੀਆਂ ਆ। ਜਿਹੜਾ ਕੋਈ ਰੱਖਦਾ ਸ਼ੌਂਕ ਨਾਲ ਹੀ ਰੱਖਦਾ, ਤੈਨੂੰ ਪਤਾ ਆਪਾਂ ਜਿਹੜੇ ਜਿੰਨੇ ਵੀ ਸੰਦ ਆਪਣੇ ਰੱਖੇ ਆ ਸ਼ੌਂਕ ਨਾਲ ਹੀ ਰੱਖੇ ਆ। ਕਿਉਂ ਇਹਦੀ ਟੁੱਟੀ ਲੱਭਣੇ ਪੈਣੀ ਆ? ਉਧਰਲੇ ਕਵਰ ਲੱਥ ਕੇ ਡੇ ਪਏ ਆ ਦੋਨਾਂ ਟਾਇਰਾਂ ਦੇ, ਇਧਰਲੇ ਹੈਗੇ ਆ ਕਵਰ ਲਾ ਲਈ, ਇਹਦੀ ਹੁਣ ਟੁੱਟੀ ਦੇਖਣੇ ਪੈਣੀ ਆ ਕਿੱਥੇ ਆ, ਕਵਰ ਲਾਉਣਾ ਪੈਣਾ ਆ। ਫੜ ਮੜੇ ਫੋਨ ਦੇਖਾਂ, ਲੈ ਵੀ ਟੁੱਟੀ ਆ ਗਈ ਕਿ ਅੱਗ ਟੁੱਟੀ ਆ, ਫੜੋ ਭਰਾ ਲਓ ਵੀ। ਆਪਾਂ ਕਵਰ ਇਹਦਾ ਲਾ ਲਿਆ ਲੋਹੇ ਦਾ, ਅਤੇ ਬੰਸ਼ ਲੱਗਾ ਪੰਪ ਮਾਰਨ। ਮੁੰਡਾ ਜਦੋਂ ਜਦ ਪੰਪ ਮਾਰਦਾ ਹੋਇਆ, ਇਹ ਬਹੁਤ ਵਧੀਆ ਟੈਕਨੋਲੋਜੀ ਆ ਪੰਪ ਵਾਲੀ, ਜੇ ਕਿਤੇ ਆਪਾਂ ਨੂੰ ਗੱਡੀਆਂ 'ਚ ਰੱਖਣਾ ਚਾਹੀਦਾ ਆ। ਜੇ ਗੱਡੀਆਂ 'ਚ ਆਪਾਂ ਨਹੀਂ ਹੈਗਾ ਤਾਂ ਗਏ ਗੱਡੀ ਹਵਾ ਵਗੈਰਾ ਨਿਕਲ ਜਾਏ ਤਾਂ ਔਖਾ ਹੋ ਜਾਂਦਾ ਆ, ਅਤੇ ਕਈ ਵਾਰ ਦੁਕਾਨ ਵੀ ਨਹੀਂ ਕੋਈ ਮਿਲਦੀ ਆਪਾਂ ਨੂੰ ਹਵਾ ਵਾਲੀ, ਹੈ ਨਾ, ਹਨੇਰੇ ਸਨੇਰੇ ਕੰਮ ਆ ਜਾਂਦੀ ਹੈ ਚੀਜ਼ ਇਹ। ਬਾਕੀ ਮਸ਼ੀਨ ਵੀ ਆਉਂਦੀ ਏਅਰ ਪੰਪ ਵਾਲੀ, ਜਿਨ੍ਹਾਂ ਦਾ ਮੇਰੇ ਭਰਾਵਾਂ 3-4 ਗੱਡੀਆਂ ਰੱਖੀਆਂ ਆ, ਮੈਂ ਵੀ ਵੈਸੇ ਔਨਲਾਈਨ ਅਪਲਾਈ ਕਰਨੀ ਆ, ਮੰਗਵਾਉਣੀ ਆ ਔਨਲਾਈਨ। ਉਹ ਚੀਜ਼ ਬਹੁਤ ਵਧੀਆ ਆ ਕਿਉਂਕਿ ਉਹ ਚਾਰਜਿੰਗ ਪੁਆਇੰਟ 'ਤੇ ਉਹਦਾ ਸ਼ੂ ਲੱਗ ਜਾਂਦਾ ਆ ਅਤੇ ਏਅਰ ਪੰਪ ਉੱਪਰ ਆ ਜਾਂਦਾ ਆ, ਜਿੰਨੀ ਹਵਾ ਭਰਨੀ ਆ ਕੰਪਰੈਸ਼ਰ ਦੀ ਉਹ ਸਾਰਾ ਜਿੰਨਾ ਵੀ ਆ ਪਤਾ ਲੱਗ ਜਾਂਦਾ ਉਹਦੇ 'ਤੇ। ਅਤੇ ਤੁਸੀਂ ਗੱਡੀ ਸਟਾਰਟ ਕਰੋ, ਉਹਨੂੰ ਲਾਓ ਅਤੇ ਹਵਾ ਭਰੋ। ਉਹ ਵੀ ਤਕਨੀਕ ਬਹੁਤ ਵਧੀਆ ਆ, ਭਰਦੇ ਹੋ ਥੋੜ੍ਹੀ ਜਿਹੀ, ਥੱਕ ਗਿਆ ਮੁੰਡਾ ਹੈ। ਲਗਾ ਲੀਕ ਕਰਨ ਦੀ ਆ ਵਾ, ਤੁਸੀਂ ਲਾਈ ਆ ਬਾਹਰ ਸਿੱਟਿਆ ਆਪਣਾ ਪਿਛਲੇ ਜਿਹੜੇ ਸਹੀ ਆ, ਸਿੱਧਾ ਸਿੱਧਾ ਚੜੋ ਸਿੱਧਾ। ਪਿਛਲੇ ਠੀਕ ਆ, ਚਲੋ ਠੀਕ ਹੀ ਆ, ਸਹੀ ਚਲੋ। ਲਓ ਜੀ, ਜਿਸ ਘੜੀ ਦਾ ਇੰਤਜ਼ਾਰ ਸੀ ਉਹ ਘੜੀ ਆਪਾਂ ਲੈ ਆਏ ਹਾਂ, ਤਾਂ ਪਜੈਰੋ 'ਚ ਆਪਾਂ ਹਵਾ ਭਰ ਕੇ ਤਾਂ ਪਜੈਰੋ ਨੂੰ ਚੈੱਕ ਕਰਨ ਚੱਲੇ ਹਾਂ, ਅਤੇ ਮੈਂ ਕਿਹਾ ਨਾਲੇ ਪਜੈਰੋ ਦਾ ਆਪਾਂ ਫਾਇਦਾ ਲਾ ਲਈਏ। ਅਤੇ ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਇਹ ਗੱਡੀ ਜਿਹੜੀ ਪਜੈਰੋ ਆਪਣੀ, ਇਹਨੂੰ ਜ਼ਿਆਦਾ ਆਪਾਂ ਨਾ ਢੋਆ ਢੁਆਈ ਦੇ ਵਰਤੀ ਦਾ, ਜਿੱਦਾਂ ਆਪਾਂ ਕੋਈ ਬਜਰੀ ਲੈ ਆਉਂਦੀ, ਇੱਟਾਂ ਲੈ ਆਉਂਦੀਆਂ, ਹੈ ਨਾ, ਆਪਾਂ ਜ਼ਿਆਦਾ ਕੰਮ ਪਿਛਲੀਆਂ ਵੀ ਵੀਡੀਓ 'ਚ ਤੁਹਾਨੂੰ ਦੱਸਿਆ ਆ ਕਿ ਆਪਾਂ ਇਹਦੇ 'ਚ ਹੀ ਸਮਾਨ ਸਮੂਨ ਜ਼ਿਆਦਾ ਲੈ ਕੇ ਆਈਦਾ ਆ। ਅਤੇ ਹੁਣ ਆਪਾਂ ਸਪੈਸ਼ਲ ਸਮਾਨ ਘਰ ਦਾ ਜੋ ਅੱਜ ਸਾਫ਼ ਸਫਾਈ ਦਾ ਸੀਗਾ ਉਹ ਜਿਹੜਾ ਇਕੱਠਾ ਕੀਤਾ ਉਹ ਆਪਾਂ ਸਿੱਟਣ ਚੱਲੇ ਹਾਂ, ਅਤੇ ਉਹ ਪਿੱਛੇ ਰੱਖ ਲਿਆ, ਲੋਡ ਕਰ ਲਈ ਆਪਾਂ ਡਰਾਈਵਰ ਆਪਣੀ, ਅਤੇ ਲੈ ਕੇ ਚੱਲੇ ਹਾਂ। ਅਤੇ ਵੈਸੇ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਜਿਹੜੀ ਪਜੈਰੋ ਆ ਨਾ ਆਪਣੀ, ਖੜ੍ਹੀ ਨਹੀਂ ਹੈਗੀ ਕਿਤੇ, ਜਵਾਬ ਨੂੰ ਦਿੱਤਾ ਇਹਨੇ ਉੱਦਾਂ, ਹੈ ਨਾ, ਜਦੋਂ ਆਪਾਂ ਚਲਾਉਂਦੇ ਹਾਂ ਕਰਦੇ ਹਾਂ ਅਤੇ ਬੜੀ ਵਧੀਆ ਚੱਲਦੀ ਆ। ਹੁਣ ਆਪਾਂ ਕੀ ਕੀਤਾ, ਤੁਹਾਡੇ ਸਾਹਮਣੇ ਦੇਖਿਆ ਹੀ ਆ ਤੁਸੀਂ, ਆਪਾਂ ਚੱਕਿਆ ਜਾ ਵਾ ਭਾਰੀ ਆ ਅਤੇ ਸਲਫ ਜਿੱਦਾਂ ਮਾਰੀ ਆ ਅਤੇ ਸਟਾਰਟ ਹੋ ਗਈ ਆ ਅਤੇ ਆਪਾਂ ਇਹ ਤੋੜ ਗਈ ਆ। ਇਹ ਗੱਡੀਆਂ ਦੀ, ਪੁਰਾਣੀ ਗੱਡੀਆਂ ਦੀ ਇਹ ਮੋਜ ਆ, ਠੀਕ। ਆਪਾਂ ਫਿਰ ਹੁਣ ਅੱਗੇ ਜਾਣਾ ਸ਼ਹਿਰ ਨੂੰ ਜੀ।
ਜੀਪ ਚ ਜਾਵਾਂਗੇ ਤੇ ਨਾਲੇ ਤੁਹਾਨੂੰ ਆਪਾਂ ਦਿਖਾਵਾਂਗੇ ਆਪਣਾ ਉੱਥੇ ਘਰ ਦਾ ਵੀ ਕੰਮ ਚੱਲ ਰਿਹਾ ਹੈ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜ਼ਿਆਦੀਆਂ ਤੇ ਮੈਂ ਇੱਕ ਛੋਟਾ ਜਿਹਾ ਕਲਿੱਪ ਬਣਾਇਆ ਸੀਗਾ ਨੀਂਹ ਪੱਥਰ ਹੀ ਘਰ ਦਾ ਜੋ ਦਸੂਏ ਸੀ ਘਰ ਦਾ ਨੀਂਹ ਪੱਥਰ ਰੱਖਿਆ ਸੀਗਾ ਉਹ ਮੈਂ ਨਵੇਂ ਘਰ ਕਿੱਦਾਂ ਆਪਾਂ ਤਿਆਰੀ ਕਰਾਉਣ ਲੱਗੇ ਹਾਂ ਉਹ ਜਿਹੜਾ ਨਜ਼ਾਰਾ ਹੈ ਨਾ ਉਹ ਵੀ ਤੁਹਾਨੂੰ ਦਿਖਾਵਾਂਗੇ ਅਤੇ ਬਾਕੀ ਇਹ ਮਾਲਕ ਦੀ ਸਦਕਾ ਹੀ ਸਾਰਾ ਕੁਛ ਹੁੰਦਾ ਆ ਜੀ ਅਤੇ ਮਾਲਕ ਨੇ ਮਿਹਰ ਕੀਤੀ ਆ ਵਾਹਿਗੁਰੂ ਨੇ ਮਿਹਰ ਕੀਤੀ ਆ ਅਤੇ ਆਪਾਂ ਘਰ ਪਾਉਣ ਲੱਗੇ ਹਾਂ ਦਸੂਏ ਵੀ ਅਤੇ ਹੁਣ ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਨਾ ਗੱਲਬਾਤ ਕਰਾਂਗੇ ਨਾਲੇ ਆਪਾਂ ਭਈਆਂ ਨੂੰ ਚਾਹ ਦੇਣੀ ਆ ਚਾਹ ਦਾ ਟਾਈਮ ਹੋ ਗਿਆ ਆ ਅਤੇ ਉੱਥੇ ਜਾ ਕੇ ਸਾਰੀ ਗੱਲਬਾਤ ਦਿਖਾਵਾਂਗੇ ਦਰਸ਼ਨ ਜੋ ਵੀ ਆ ਤੁਹਾਨੂੰ ਘਰ ਦੇ। ਆਪਾਂ ਪਹੁੰਚ ਗਏ ਹਾਂ ਜਿੱਥੇ ਆਪਣੇ ਘਰ ਦਾ ਕੰਮ ਚੱਲਦਾ ਪਿਆ ਆ ਘਰ ਆਪਾਂ ਸ਼ੁਰੂ ਕਰਤਾ ਆ ਅਤੇ ਗੱਡੀ ਮੈਂ ਬੰਦ ਕਰ ਲਵਾਂ ਅਤੇ ਭਈਆਂ ਨੂੰ ਆਪਾਂ ਦੇਣਾ ਸੀ ਚਾਹ ਅਤੇ ਲਓ ਜੀ ਮੈਂ ਕਿਹਾ ਆਪਣੇ ਜਿੰਨੇ ਸਾਡੇ ਸਬਸਕ੍ਰਾਈਬਰ ਆ ਉਹਨਾਂ ਨੂੰ ਦਰਸ਼ਨ ਕਰਾ ਦਈਏ ਅਤੇ ਲੱਡੂ ਹੁਣੀ ਆਈਆਂ ਸੀ ਲੱਡੂ ਹੁਣੀ ਦੌੜ ਗਈਆਂ ਉੱਧਰ ਅਤੇ ਆਹ ਸ਼ੈੱਡ ਦੀ ਆਪਣੀ ਤਿਆਰੀ ਚੱਲਦੀ ਪਈ ਆ ਇੱਥੇ ਆਪਾਂ ਗੱਡੀਆਂ ਗੁੱਡੀਆਂ ਖੜਾਇਆ ਕਰਨੀਆਂ ਆ ਅਤੇ ਆਹ ਸਾਹਮਣੇ ਸ਼ੈੱਡ ਪਾਉਣੀ ਆ ਆਪਾਂ ਅਤੇ ਆਹ ਆਪਣਾ ਸਟੋਰ ਬਣਨ ਦਿਆ ਨਾਲ ਅਤੇ ਬਾਕੀ ਜੋ ਵੀ ਆ ਏਰੀਆ ਆਪਾਂ ਖੁੱਲ੍ਹਾ ਛੱਡਾਂਗੇ ਅਤੇ ਇੱਧਰ ਆਪਣੇ ਮਕਾਨ ਦੀ ਤਿਆਰੀ ਆ ਸਾਰੀ ਚੱਲਦੀ ਪਈ ਅਤੇ ਇੱਥੇ ਆਪਾਂ ਸਮਰਸੀਬਲ ਬੋਰ ਕਰਵਾਇਆ ਸੀਗਾ ਜਿੱਦਾਂ ਪਾਣੀ ਪੂਣੀ ਦੀ ਲੋੜ ਹੁੰਦੀ ਆ ਇੱਥੋਂ। ਨਿਰੰਜਣ ਨਿਰੰਜਣ ਕਾ ਮਿਸਤਰੀ ਕੀ ਹਾਲ ਹੈ ਚਾਏ ਲੈ ਲਓ ਚਾਏ ਆਈ ਹੈ। ਅੱਛਾ ਉੱਧਰ ਹੈ ਨਿਰੰਜਣ ਉਹ ਨਿਰੰਜਣ ਗੈਪ ਹੀ ਰਹਿਤਾ ਹੈ ਤੂੰ ਹੈਂ ਉਸ ਦਿਨ ਵੀ ਆਇਆ ਉਸ ਦਿਨ ਵੀ ਸ਼ਹਿਰ ਕੋ ਗਿਆ ਥਾ। ਲਓ ਵੀ ਬਾਬਿਓ ਆਪਣੇ ਘਰ ਦੀ ਹੈਗੀ ਆ ਤਿਆਰੀ ਹੁੰਦੀ ਆ ਅਤੇ ਬੰਦੇ ਡਟੇ ਪਏ ਆ ਅਤੇ ਆ ਜਾਓ ਤੁਹਾਨੂੰ ਸਾਰਾ ਦਿਖਾ ਦਈਏ ਇੱਕ ਵਾਰੀ ਅਤੇ ਬਾਕੀ ਮੈਂ ਹੈ ਨਾ ਜਿੱਦਾਂ ਵੀ ਆ ਪੂਰਾ ਡਿਟੇਲ 'ਚ ਬਲੌਗ ਲੈ ਕੇ ਆਊਂਗਾ ਇਹ ਤਾਂ ਚਲੋ ਆਪਾਂ ਚਾਹ ਦੇਣ ਆਏ ਸੀ ਮਿਸਤਰੀਆਂ ਨੂੰ ਅਤੇ ਮੈਂ ਕਿਹਾ ਚਲੋ ਦਿਖਾ ਦੇਵਾਂ ਠੀਕ ਆ ਜੀ ਇੱਕ ਵਾਰੀ ਮੈਂ ਕਿਹਾ ਦਰਸ਼ਨ ਕਰਾ ਦੇਵਾਂ ਅਤੇ ਪਰਮਾਤਮਾ ਦੀ ਵਾਹਿਗੁਰੂ ਕਿਰਪਾ ਨਾਲ ਕੰਮ ਸ਼ੁਰੂ ਹੋ ਗਿਆ ਮਕਾਨ ਦਾ ਵੀ ਅਤੇ ਵਧੀਆ ਘਰ ਬਣਾਉਣ ਲੱਗੇ ਹਾਂ ਅਤੇ ਚਲੋ ਬਾਕੀ ਬੰਸ਼ ਆਪਣਾ ਉਹ ਖੜ੍ਹਾ ਆ ਅਤੇ ਚਲੋ ਠੀਕ ਆ ਵੀ ਇੱਥੇ ਆਪਾਂ ਕਰਦੇ ਹਾਂ ਬਲੌਗ ਨੂੰ ਹੁਣ ਬੰਦ ਅਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਅਤੇ ਆਈ ਹੋਪ ਕਿ ਸਾਰਿਆਂ ਨੇ ਆਪਣਾ ਇਹ ਵੀ ਬਲੌਗ ਜਿਹੜਾ ਆ ਵੀਡੀਓ ਇੰਜੋਏ ਕੀਤੀ ਹੋਵੇਗੀ ਅਤੇ ਚਲੋ ਠੀਕ ਆ ਅਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਓਕੇ ਬਾਏ ਟੇਕ ਕੇਅਰ।